This is the रहीम सज्जनों ते मित्रों अस्सलाम वालेकुम जी। लो जी अज असी हाजिर हाँ जनाब अपने महल के महला पठाना वाला जिथे कि एक साडा दोस्त गुलाम अब्बास जिहड़ा जी राजा ते इहदा जी हेयर सलून जी रहमान हेयर सलून च हाजिर हाँ असी। तो इन्हां दे नाल एक वाकया पेश हो गया जनाब। इनू बाहर जाने का बहुत शौक सी, गालबन सऊदी अरब जाना थी। हाँ जी सऊदी अरब। ते सऊदी अरब जाना थी, एदा वीजा पासपोर्ट जो भी है सारा कुछ तैयार थी जी। ते एयरपोर्ट ते गए तो उत्थे इन्हां नाल वाकया कोई पेश हो गया जी। ते जनाब ओ इन्हां दे राजा अब्बास दे कोलों इहदी जबानी सुणदे आ जी। जी राजा अब्बास साहब बोलिए जी। ओ भाई साहब साडे नाल मसला बणिया है कि असीं बाहर जाना सी ते तकरीबन 5-6 लाख दा साडा नुकसान हो गया है। ते 5-6 लाख दा नुकसान हो गया भाई जी साडा। अच्छा जी। ते ओ मसला ये बनया कि छोटा भाईया सी कि ओ दूसरा कोई दोस्त मिली आए सी देखने वास्ते कि तू जा रहा है मिलन मुलन आए ने। तो दोस्त सी एक ते उन्हें पासपोर्ट फड़िया ते उन्हें पाड़ता। उन्दे जैसे भजे नसे बहुत इस्लामाबाद गए कराची गए साडा कोई नहीं जुगाड़ लग गया। फिर असं एयरपोर्ट ते गए असं कहे कि शायद कोई जुगाड़ लग जाए। उन्होंने पैसे पूसे भी लाए बरल उन्होंने गए कि तुहाडियां तस्वीरां आईयां पईयां ने एयरपोर्ट ते तुसीं नहीं जा सकदे। पर इंदा करके कि असीं दोबारा फिर आण के दुकान ते आ गए हाँ। तो इंशाल्लाह आपां फिर दुकान दा ही शुरू कर लिया सिस्टम। फिर इंशाल्लाह साल बाद करांगे ट्राई। अल्लाह कीता अल्लाह बेहतरी करेगा। तो यह साडा नाल नुकसान होया सी 5-6 लाख दा कोणी अल्लाह बेहतरी करेगा इहदे च। ए नाले तुहाडा देण ये बन गया होना जी कि जिहड़ा अपना मुल्क अपना ही हुंदा। हाँ जी अपना मुल्क अपना ही हुंदा, अपना शहर अपना माँ प्यो। शाम नूं सुबह आईदा माँ प्यो दी दुआ लैके तो शाम नूं आपदा माँ प्यो दे विच चले जाईदा सकून नाल। होर आपां कदे वी नहीं किधरे गए सकून नाल। सुबह इंशाल्लाह आप 5:30 बजे दुकान खोल ली दी है, शामी 9:30 बंद करी दी है। तो इंशाल्लाह असी दुकान इदा ही खोलती रहेगी, ना कोई जुमे की छुट्टी ना इतवार की छुट्टी ना ईदर दिन छुट्टी करी दी है, रात दिन दुकान खुली रहती है। तो इंशाल्लाह यानी कि तुसी हुण इरादा कर लिया कि फिलहाल हजे साल तक जिहड़ा ना असी इत्थे ही करांगे काम इंशाल्लाह। ते तुहाडी इत्थे इस महल्ले पठाना वाले दे विच रोजगारी जिहड़ी है जी जदों दी दुकान बनाई है सही हो जांदी है? हाँ जी अलहमदुल्ला शुक्र अल्लाह दा, रोजी अल्लाह दित्ती जांदा। सुबह आईदा शाम नूं जाईदा, अल्लाह कोई ना कोई दो आने लै जाईदे ने, घर दा खर्चा चली जांदा। हाँ जी जी जनाब अज कल दी महंगाई दे हिसाब नाल किसी बंदे दा वी घर दा रोजगार जिहड़ा जी। ते राजा साहब ये भी सानू दसो कि तुसी कित्थों दे रहन वाले हो? असी दो चक सफेरे वाले दे रहन वाले आ। 102 6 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
ਕਹਿੰਦੇ ਕਿ ਰਾਜਾ ਸਾਹਿਬ ਕੋ ਅਸੀਂ ਜਿਹੜਾ ਜੀ ਬਿਲਕੁਲ ਇੰਟਰਵਿਊ ਜਿਹੜਾ ਨਾ ਕਲੀਅਰ ਕੱਟ ਲੈ ਰਹੇ ਹਾਂ ਇਹਨਾਂ ਦੀ ਆਪ ਬੀਤੀ ਵੀ ਸਾਰੀ ਤੁਹਾਨੂੰ ਸੁਣਾਵਾਂਗੇ ਜਨਾਬ ਹਾਂਜੀ ਅਤੇ ਉਹ ਦੱਸ ਰਹੇ ਆ ਅਤੇ ਇਹਨਾਂ ਕੋਲ ਪੁੱਛਦੇ ਹਾਂ ਕਿਆ ਇਹ ਤੁਹਾਡਾ ਜੀ ਜੱਦੀ ਪੁਸ਼ਤੀ ਕੰਮ ਆ ਜਿਹਨੂੰ ਪੰਜਾਬੀ 'ਚ ਕਹਿੰਦੇ ਹਾਂਜੀ ਇਨਸ਼ਾਅੱਲਾ ਮੇਰੇ ਦਾਦੇ ਪੜਦਾਦੇ ਕੰਮ ਕਰਦੇ ਨੇ ਅਤੇ ਦੂਸਰਾ ਜੱਦੀ ਪੁਸ਼ਤੀ ਕੰਮ ਹੈ ਮੈਂ ਸਕੂਲੇ ਪੜ੍ਹਦਾ ਸੀ ਥਰਟਵੀਂ ਸਕੂਲ 'ਚ ਸਕੂਲ ਛੱਡਤਾ ਸੀ ਫਿਰ ਮੈਂ ਇਹੀ ਆਪਦੇ ਵਾਲਦ ਸਾਹਿਬ ਕੋਲ ਕੰਮ ਸਿੱਖਿਆ ਅਤੇ ਇਨਸ਼ਾਅੱਲਾ 6 ਮਹੀਨੇ ਮੈਂ ਟ੍ਰੇਨ ਹੋ ਕੇ ਆਪਦੀ ਦੁਕਾਨ ਪਾ ਲਈ ਹੈ ਅਤੇ ਅਲਹਮਦੁਲਿਲਾ ਅੱਲਾ ਰੋਜ਼ੀ ਦਿੱਤੀ ਜਾਂਦਾ ਸ਼ੁਕਰ ਅੱਲਾ ਦਾ ਅੱਛਾ ਅਤੇ ਯਾਨੀ ਕਿ ਤੁਹਾਡੇ ਪਹਿਲੋਂ ਦਾਦਾ ਜੀ ਵੀ ਕੰਮ ਕਰਦੇ ਸੀਗੇ ਹਾਂਜੀ ਹਾਂਜੀ ਉਸ ਤੋਂ ਬਾਅਦ ਤੁਹਾਡੇ ਵਾਲਦ ਸਾਹਿਬ ਹਾਂਜੀ ਦਾਦਾ ਵੀ ਕਰਦੇ ਵਾਲਦ ਸਾਹਿਬ ਵੀ ਕਰਦੇ ਦੇਗਾ ਦੂਗਾਂ ਦੇ ਵੀ ਕਰਦੇ ਪਰ ਉਹ ਅਸੀਂ ਨਹੀਂ ਸਿੱਖਿਆ ਸੀ ਅਸੀਂ ਫਿਰ ਇਨਸ਼ਾਅੱਲਾ ਇਹ ਆਪਦਾ ਕੰਮ ਹੁਣ ਯਾਨੀ ਕਿ ਦੇਗਾਂ ਦਾ ਤੁਹਾਡੇ ਅੱਬਾ ਹੀ ਕਰ ਲੈਂਦੇ ਆ ਹਾਂਜੀ ਅੱਬਾ ਜੀ ਕਰ ਲੈਂਦੇ ਨੇ ਅਤੇ ਤੁਹਾਡੇ ਅੱਬਾ ਜੀ ਹੁਣ ਵੀ ਕੰਮ ਕਰ ਰਹੇ ਆ ਜੀ ਹਾਂਜੀ ਉਹ ਇਹੀ ਸਲੋਨ ਦਾ ਹੀ ਕਰ ਰਹੇ ਨੇ ਮੇਰੇ ਉਹ ਦੁਕਾਨ ਉੱਥੇ ਹੈ ਅੱਬੇ ਜੀ ਦੀ ਕੌਂਸਲ ਮੋੜ 'ਤੇ ਠੀਕ ਹਾਂਜੀ ਯਾਨੀ ਕਿ ਤੁਸੀਂ ਰਲ ਮਿਲ ਕੇ ਆਪਣੇ ਘਰ ਦਾ ਜਿਹੜਾ ਜੀ ਹਾਂਜੀ ਦੋਵੇਂ ਵਾਲਦ ਸਾਹਿਬ ਅਤੇ ਮੈਂ ਘਰ ਦਾ ਖਰਚਾ ਚਲਾ ਰਹੇ ਇਨਸ਼ਾਅੱਲਾ ਸ਼ੁਕਰ ਅੱਲਾ ਦਾ ਠੀਕ ਹੋ ਗਿਆ ਅਤੇ ਇਹਦੇ ਤੋਂ ਇਲਾਵਾ ਵੀ ਕੋਈ ਮਕਾਨ ਜਿਹੜਾ ਵਾ ਜੀ ਉਹ ਤੁਹਾਡਾ ਆਪਣਾ ਵਾ ਹਾਂਜੀ ਮਕਾਨ ਆਪਦਾ ਮਾਸ਼ਾਅੱਲਾ ਇਹ ਬਹੁਤ ਸਭ ਤੋਂ ਚੰਗੀ ਗੱਲ ਹੈਗੀ ਜੀ ਇਹੋ ਦੁਕਾਨ ਜਿਹੜੀ ਵਾਲਦ ਸਾਹਿਬ ਵਾਲੀ ਉਹ ਵੀ ਆਪਦੀ ਹੈ ਮਾਸ਼ਾਅੱਲਾ ਅਤੇ ਇਹ ਕਿਰਾਏ ਦੀ ਹਾਂਜੀ ਇਹ ਕਿਰਾਏ ਦੀ ਠੀਕ ਹੈ ਜੀ ਅਤੇ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਮਹਿੰਗਾਈ ਦੌਰ ਦੇ ਵਿੱਚ ਜਨਾਬ ਜਿਹੜਾ ਮਕਾਨ ਆਪਣਾ ਹੋਣਾ ਦੁਕਾਨ ਆਪਣੀ ਹੋਣੀ ਇਹ ਬੜੀ ਬਹੁਤ ਅੱਲਾ ਦਾ ਸ਼ੁਕਰ ਹਾਂਜੀ ਠੀਕ ਹੈ ਜੀ ਵਰਨਾ ਜਿਹੜਾ ਜੀ ਕਿਰਾਏ ਦਿੰਦੇ ਜੀ ਜਿਹੜਾ ਜੀ ਬਸ ਹਿਸਾਬ ਰਹਿ ਜਾਂਦਾ ਜੀ ਹਾਂਜੀ ਪਰ ਸਾਰੀ ਦਿਹਾੜੀ ਬੰਦਾ ਕਿਰਾਏ ਬਿੱਲ ਹੀ ਪੂਰੇ ਕਰਦਾ ਰਹਿੰਦਾ ਅਤੇ ਲਓ ਜੀ ਜਨਾਬ ਇਹ ਸੀ ਰਾਜਾ ਆਬਾਦ ਸਾਹਿਬ ਜਿਹਨਾਂ ਨੇ ਆਪਣੀ ਆਪ ਬੀਤੀ ਸੁਣਾਈ ਹੈ ਸਾਰੀ ਕਿਉਂਕਿ ਇਹ ਬਾਹਰ ਜਾਣ ਲੱਗੇ ਸੀ ਅਤੇ ਇਹਨਾਂ ਦੇ ਨਾਲ ਬਿਲਕੁਲ ਜਿਵੇਂ ਕਹਿ ਲਓ ਜੀ ਕਿ ਕਸ਼ਤੀ ਕਿਨਾਰੇ ਦੇ ਨਜ਼ਦੀਕ ਆ ਕੇ ਡੁੱਬ ਗਈ ਜੀ ਠੀਕ ਹੈ ਉਹ ਕੋਈ ਟੈਨਸ਼ਨ ਨਹੀਂ ਉਹ ਕਹਿੰਦੇ ਜੀ ਸਾਨੂੰ ਕੋਈ ਟੈਨਸ਼ਨ ਨਹੀਂ ਇਹਦੇ ਤੋਂ ਅਸੀਂ ਆਪਣੇ ਜ਼ਿਹਨ ਨੂੰ
ਇਹ ਕਹਿ ਕੇ ਸਮਝਾ ਲਿਆ ਕਿ ਭਾਈ ਜੀ ਮੁਕੱਦਰਾਂ 'ਚ ਐਵੇਂ ਹੀ ਸੀ, ਬਾਹਰ ਜਾਣਾ ਅੱਲਾ ਪਾਕ ਨੂੰ ਨਹੀਂ ਸੀ ਕਬੂਲ। ਠੀਕ ਹੈ ਜੀ, ਕੋਈ ਟੈਨਸ਼ਨ ਨਹੀਂ। ਉਹਨਾਂ ਨੇ ਕਿਹਾ ਜੀ ਕੋਈ ਨੁਕਸਾਨ ਹੁੰਦੇ ਰਹਿੰਦੇ ਆ, ਇਨਸ਼ਾਅੱਲਾ ਅੱਲਾ ਪਾਕ ਪੂਰਾ ਕਰੇਗਾ ਜੀ ਨੁਕਸਾਨ ਵੀ, ਅਤੇ ਇਸ ਕਰਕੇ ਉਹ ਹੁਣ ਬਾਖੁਸ਼ੀ ਆਪਣੀ ਦੁਕਾਨ 'ਤੇ ਜਨਾਬ ਹਾਜ਼ਰ ਆ, ਅਤੇ ਇੱਥੇ ਹੀ ਲੋਕਾਂ ਦੀ ਦਿਨ ਰਾਤ ਖਿਦਮਤ ਕਰ ਰਿਹਾ ਹੈ ਜਨਾਬ, ਅਤੇ ਜਨਾਬ ਆਪਣੀ ਰੋਜ਼ੀ ਰੋਟੀ ਜਿਹੜੀ ਆ ਉਹ ਅੱਛੀ ਇਮਾਨਦਾਰੀ ਨਾਲ ਕਮਾ ਰਿਹਾ ਜੀ। ਰਾਜਾ ਸਾਹਿਬ ਦਾ ਇੱਕ ਤੁਹਾਨੂੰ ਇਹ ਵੀ ਦੱਸ ਦਿਆਂ ਜੀ, ਇਹ ਰਾਜਾ ਗੁਲਾਮ ਬਾਦ ਦਿਲ ਦਾ ਬਹੁਤ ਚੰਗਾ ਜੀ। ਅਗਰ ਕੋਈ ਸੱਜਣ ਭਰਾ ਭੈਣਾਂ ਕੋਈ ਵੀ ਕੋਈ ਗਰੀਬ ਆ ਨਾ ਜੀ, ਅਗਰ ਉਹਦੇ ਕੋਲ ਰੁਪਈਏ 5 ਵੀ ਆ ਜਾਂ 10 ਆ, ਇਹ ਰਾਜਾ ਸਾਹਿਬ ਨੇ ਉਹਦੀ ਸ਼ੇਵ ਕਰ ਦੇਣੀ ਆ ਜੀ, ਜਾਂ ਕਿ ਕੋਈ ਵੀ ਕੰਮ ਕਿਹਾ ਕਰ ਦੇਣਾ ਜੀ। ਖੁਦਾ ਖੌਫੀ ਬਹੁਤ ਕਰਦੇ ਆ, ਠੀਕ ਹੈ ਜੀ, ਅੱਛੇ ਬੰਦੇ ਆ, ਦਿਲ ਦੇ ਵੀ ਚੰਗੇ ਆ ਜੀ। ਲਓ ਜੀ, ਤੁਹਾਨੂੰ ਸਾਰੀ ਇਹ ਰਾਜਾ ਸਾਹਿਬ ਦੀ ਆਪ ਬੀਤੀ ਸੁਣਾਈ ਹੈ ਜੀ, ਉਹਨਾਂ ਨੇ ਆਪਣੀ ਜ਼ਬਾਨੀ ਵੀ, ਅਤੇ ਕੁਛ ਮੈਂ ਵੀ ਤੁਹਾਨੂੰ ਇਹਨਾਂ ਦੇ ਬਾਰੇ ਦੱਸਿਆ ਜੀ। ਹੁਣ ਅਸੀਂ ਆਈਂਦਾ ਦੁਬਾਰਾ ਫਿਰ ਆਪਣੇ ਨਵੇਂ ਵਲੌਗ ਨਾਲ ਹਾਜ਼ਰ ਹੋਵਾਂਗੇ ਜੀ। ਉਦੋਂ ਤੱਕ ਦੀ ਇਜਾਜ਼ਤ ਚਾਹੁੰਦੇ ਹਾਂ ਜੀ। ਅੱਲਾ ਹਾਫਿਜ਼।